ਸੋ ਦੋਸਤੋ ਆਪਾਂ ਇੱਥੇ ਵੀਡੀਓ ਬਣਾਉਣ ਆਏ ਹੋਏ ਆ। ਵੀਡੀਓ ਦੇਖਦੇ ਆ, ਬਣਾ ਲਈ ਆ ਤੇ ਵੈਸੇ ਤਾਂ ਵੀਡੀਓ 'ਚ ਪਏ ਦਾ ਹਾਸਾ ਹੀ ਆ ਤੇ ਚਲੋ ਦੇਖਾਂਗੇ ਜੇ ਕੁਛ ਲੱਗਿਆ, ਕੋਈ ਵੈਲਿਊ ਲੱਗੀ ਵੀਡੀਓ ਦੇ ਵਿੱਚ ਤਾਂ ਪੋਸਟ ਕਰਾਂਗੇ ਤੇ ਨਹੀਂ ਜੇ ਨਹੀਂ ਲੱਗੀ ਤਾਂ ਵੀ ਕਰ ਦਾਂਗੇ। ਤੇ ਚਲੋ ਆਇਓ ਫਿਰ ਤੁਹਾਨੂੰ ਅੱਗੇ ਵਿੱਚ ਮੋਟਰ ਸ਼ੋਟਰ ਦਿਖਾਉਣੇ ਆ। ਇਹ ਬਾਈ ਜੀ ਆਪਣੇ ਪਿੰਡ ਦੇ ਤਾਰੀ ਲਾਉਣ ਲੱਗੇ ਨੇ ਤੇ ਲਾ ਕੇ ਦਿਖਾਓ ਫਿਰ ਵੀਰ ਜੀ ਤਾਰੀ। ਓਹੋ ਚੱਕ ਦੇ, ਉਹ ਵਿੱਚ ਹੀ ਵੜ ਕੇ ਨਿਕਲੂ ਵੀ ਇਹ। ਨਿਕਲ ਜਾਣਾ ਇਹਨੂੰ ਮੈਂ ਹੀ ਸਿਖਾਇਆ ਹੋਇਆ। ਵਧੀਆ ਵਧੀਆ, ਇਹਨੂੰ ਵੀ ਨਹੀਂ ਆਉਂਦਾ, ਇਹਨੂੰ ਮੈਂ ਹੀ ਸਿਖਾਇਆ ਵਾ ਤੇਰੀ। ਤੂੰ ਵੀ ਸਿਖਾਇਆ, ਮੈਨੂੰ ਵੀ ਸਿਖਾ ਦੇ ਯਾਰ। ਕੋਈ ਨਾ ਫਿਰ ਤੇ ਕੱਪੜੇ ਚੇਂਜ ਕਰ ਲੂ, ਸਿਖਾ ਦਾਂਗੀ। ਮੱਛੀ ਮਾਰ ਕੇ ਮਾਰ ਦੇ, ਮੱਛੀ ਉਲਟੀ ਵੀ ਮਾਰ ਦੇ ਤੋਂ ਬਾਅਦ। ਉਲਟੀ ਵੀ ਸਿਖਾ ਦੇ। ਇਹ ਮੁੰਡਾ ਮੇਰਾ ਸਵਿਮਿੰਗ ਕੋਚ ਹੈ, ਮੈਨੂੰ ਸਵਿਮਿੰਗ ਕਰਨੀ ਸਿਖਾਊਗਾ। ਆਪਣਾ ਡੀਲ ਫਿਕਸ ਹੋ ਗਈ ਸਾਡੀ। ਦੇਖ ਲਓ ਪਿੰਡ ਤਾਂ ਹੈ ਨਹੀਂ, ਖੱਤੇ ਹੀ ਨੇ ਇਹ। ਤੇ ਬਸ ਜਾਂਦੇ ਆ, ਸੂਰਜ ਬਾਹਲਾ ਜੀ। ਆ ਵੀ ਚੱਲਦੇ ਆ ਆਪਾਂ। ਉਹ ਮੂਹਰੇ ਮੋਟਰ ਚੱਲਦੀ ਆ, ਉਹ ਦੇਖੋ ਜੀ, ਇਹ ਤੁਹਾਨੂੰ ਦੀਂਦੀ ਆ। ਤੇ ਹੁਣ ਪਹੁੰਚ ਗਏ ਜੀ ਸੀ ਮੋਟਰ ਕੋਲੇ ਤੇ ਆਇਓ ਤੁਹਾਨੂੰ ਮੋਟਰ ਦੇ ਦਰਸ਼ਨ ਕਰਾਉਣੇ ਆ। ਆਓ ਜੀ। ਫਰੈਸ਼ ਵਾਟਰ। ਸੋ ਚਲੋ ਮੈਂ ਕਹਿੰਦਾ ਹੁਣ ਘਰ ਨੂੰ ਚੱਲਦੇ ਆ। ਕੀ ਕਹਿੰਦੇ ਤੁਸੀਂ? ਸੋ ਲੈਟਸ ਗੋ ਹੋਮ। ਤੁਹਾਨੂੰ ਥੋੜਾ ਇਹਦਾ ਵਿਊ ਦਿਖਾ ਦਿੰਨੇ ਆ। ਆਹ ਦੇਖ ਲਓ, ਇਹ ਬਸ ਘਰ ਦੇ ਮੇਰੇ ਨਾਲ ਹੀ ਆ। ਵਿਹਲੇ ਬੈਠੇ ਆਪਾਂ ਘੁੰਮ ਫਿਰ ਲਈਦਾ। So hope you enjoy the video and make sure to subscribe to the channel and also subscribe to me on Instagram and Facebook at Punjab Youth in Action, Punjab Youth in Action. And I mean, you should do it. And there's also link in the description box. And till then, see you next time. You really wanna go? Yo? Okay, man. Alright. See you next time. You still there? Man, alright, bye. You have to go now.